ਗਰੀਬ ਫੈਮਲੀਆਂ ਦੇ ਬੱਚੇ ਜਿਹੜੇ ਹੈਗੇ ਆ ਜੀ ਪੈਸੇ ਉਧਾਰੇ ਮੰਗ ਕੇ ਜੀ ਤੇ ਉਹ ਵਿਚਾਰੇ ਇੰਨੇ ਕੁ ਮਨੀ ਅਰੇਂਜ ਕਰਦੇ ਆ ਜਦੋਂ ਉਹਨਾਂ ਦਾ ਇਸ ਤਰ੍ਹਾਂ ਸ਼ੋਸ਼ਣ ਹੁੰਦਾ ਹੈ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਤੇ ਤੁਹਾਡਾ ਜਿਹੜਾ ਪਲਾਨ ਹੈ ਉਹ ਕਿਵੇਂ ਡਿਫਰੈਂਟ? ਪੰਜਾਬ ਦਾ ਜਿਹੜਾ ਟਿਪੀਕਲ ਸਿਸਟਮ ਹੈ ਵੀ ਟਰੈਵਲ ਏਜੰਟਸ ਨੇ ਇਹ ਕੰਮ ਸ਼ੁਰੂ ਕੀਤਾ ਸੀਗਾ ਜਿਹੜੇ ਖਾਸ ਕਰ ਜ਼ਿਆਦਾ ਬਦਨਾਮ ਹੈ ਉਹਨਾਂ ਨੂੰ ਦੋ ਹੀ ਕੰਸਰਨ ਹੈ ਵੀ ਮੈਂ ਕਿਸੇ ਤਰ੍ਹਾਂ ਇਹਨੂੰ ਬਾਹਰ ਭੇਜਦਾ ਤੇ ਉਸ ਤਰੀਕੇ ਭੇਜਾਂ ਜਿਹਦੇ 'ਚ ਉਹਨਾਂ ਨੂੰ ਜ਼ਿਆਦਾ ਨੋਟ ਬਣ ਜਾਣ ਜ਼ਿਆਦਾ ਪੈਸਾ ਆ ਜੇ। ਤੇ ਸਾਡਾ ਦੇਖੋ ਸਿੰਪਲ ਹੈ ਅਸੀਂ ਕੋਈ ਪੈਸਾ ਨਹੀਂ ਚਾਰਜ ਕਰਦੇ ਅਸੀਂ ਵੀਜ਼ੇ ਦਾ ਕੋਈ ਉਹਨੂੰ ਚਾਰਜ ਨਹੀਂ ਮੰਗਦੇ ਅਸੀਂ ਪੂਰੀ ਪ੍ਰੋਫਾਈਲ ਦੇ ਹਿਸਾਬ ਨਾਲ ਉਹਨੂੰ ਗਾਈਡ ਕਰਦੇ ਹਾਂ। I don't find joy in making money and hurting people. How can you sleep well at night? How can you enjoy life? How can your life have meaning, right? And then they come to me and I'm like, you didn't get the right job, your English is bad, how am I going to help you, right? If they start with us right away, then we're able to guide, support them all the way through so that they do get to the success, right? ਜਿਹਦਾ ਜਿੰਨਾ ਚੰਗਾ ਪ੍ਰੋਫਾਈਲ ਹੈ ਉਸੇ ਹਿਸਾਬ ਨਾਲ ਉਨੀ ਹੀ ਚੰਗੀ ਯੂਨੀਵਰਸਿਟੀ ਉਨਾ ਹੀ ਚੰਗਾ ਕੋਰਸ ਤੇ ਇਨਸ਼ੋਰ ਕਰਦੇ ਹਾਂ ਵੀ ਉਹ ਉੱਥੇ ਸੋਹਣਾ ਵਧੀਆ ਸੈਟਲ ਹੋਏ ਤੇ ਆਉਣ ਵਾਲੇ ਟਾਈਮ 'ਚ ਚੰਗੇ ਡਾਲਰ ਕਮਾਏ ਚੰਗੇ ਪੈਸੇ ਕਮਾ ਕੇ ਆਪਣੇ ਪੇਰੈਂਟਸ ਨੂੰ ਪਿੱਛੇ ਤੇ ਨਾਲ ਸਾਰਿਆਂ ਨੂੰ ਸਪੋਰਟ ਕਰ ਸਕੇ। ਵੈਲਕਮ ਟੂ ਬਿਜ਼ਨਸ ਕਨੈਕਟ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਇਸ ਬਿਜ਼ਨਸ ਕਨੈਕਟ ਪ੍ਰੋਗਰਾਮ 'ਚ ਖਾਸ ਕਰਕੇ ਗੱਲਬਾਤ ਅਸੀਂ ਇਮੀਗ੍ਰੇਸ਼ਨ ਬਾਰੇ ਕਰਾਂਗੇ। ਤੁਹਾਨੂੰ ਪਤਾ ਕਿ ਇਮੀਗ੍ਰੇਸ਼ਨ ਦਾ ਮੁੱਦਾ ਆਪਣੇ ਕੈਨੇਡਾ ਦੇ ਵਿੱਚ ਤੇ ਇੰਡੀਆ ਦੇ ਵਿੱਚ ਫਰੰਟ ਐਂਡ ਸੈਂਟਰ ਹੈਗਾ ਆ। ਇਹਦੇ ਬਾਰੇ ਬਹੁਤ ਸਾਰੇ ਕਨਫਿਊਜ਼ਨ ਹੈ, ਬਹੁਤ ਸਾਰੀਆਂ ਅਫਵਾਹਾਂ ਵੀ ਫੈਲਦੀਆਂ ਤੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦਾ ਕਿ ਕਿਹੜੇ ਕੰਸਲਟੈਂਟ ਸਹੀ ਹੈ ਕਿਹੜੇ ਕੰਸਲਟੈਂਟ ਗਲਤ ਹੈ। ਇਸ ਨੂੰ ਮੱਦੇ ਰੱਖਦੇ ਹੋਏ ਮੇਰੇ ਕੋਲ ਦੋ ਅੱਜ ਗੈਸਟ ਆਏ ਹੈ। ਦਾ ਫਰਸਟ ਗੈਸਟ ਇਜ਼ ਮਰੀਆ ਐਲੈਕਸੇਵਾ ਐਂਡ ਇਹ ਸਰਟੀਫਾਈਡ RCIC ਕੁਆਲੀਫਾਈਡ ਹੈਗੇ ਹੈ। 2014 ਦੇ ਵਿੱਚ ਇਹ ਕੰਸਲਟੈਂਟ ਬਣੇ ਸੀ ਐਂਡ ਉਸ ਤੋਂ ਲੈ ਕੇ ਹੁਣ ਤੱਕ ਕਈ ਲੋਕਾਂ ਦਾ ਇਹਨਾਂ ਨੇ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਕਰਾਇਆ। ਇਹ 2010 ਦੇ ਵਿੱਚ ਗ੍ਰੈਜੂਏਟ ਹੋਏ ਹੈ ਮੈਕਮਾਸਟਰ ਯੂਨੀਵਰਸਿਟੀ ਤੋਂ ਐਂਡ ਇਹਨਾਂ ਨੇ ਉਸ ਤੋਂ ਬਾਅਦ ਖੁਦ ਅਪਲਾਈ ਕੀਤਾ ਸੀ ਐਕਸਪ੍ਰੈਸ ਐਂਟਰੀ ਲਈ ਤੇ 2011 ਦੇ ਵਿੱਚ ਕੋਈ ਐਰਰ ਕਰਕੇ ਇਹਨਾਂ ਦਾ ਜਿਹੜਾ ਵੀਜ਼ਾ ਸੀ ਰਿਫਿਊਜ਼ ਹੋ ਗਿਆ ਸੀਗਾ ਐਂਡ ਦੈਨ ਸ਼ੀ appealed the decision and actually achieved the approval. ਸੋ ਇਹਨਾਂ ਨੂੰ ਫਰਸਟ ਹੈਂਡ ਐਕਸਪੀਰੀਅੰਸ ਹੈ ਕਿ ਜਦੋਂ ਰਿਜੈਕਟ ਹੁੰਦੇ ਆ ਕੇਸਿਸ ਉਹਨਾਂ 'ਤੇ ਕੀ ਬੀਤਦੀ ਹੈ ਤੇ ਇਹਨਾਂ ਤੋਂ ਹੀ ਇੰਸਪਾਇਰ ਹੋ ਕੇ ਇਹਨਾਂ ਨੇ ਸੋਚਿਆ ਕਿ ਮੈਂ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਸੇਵਾਵਾਂ ਇਹ ਪ੍ਰਦਾਨ ਕਰਦੇ ਆ ਇਹ ਇਹਨਾਂ ਨੇ ਆਪਦੀ ਜਿਹੜੀ ਕੰਪਨੀ ਸ਼ੁਰੂ ਕੀਤੀ ਉਸ ਦੇ ਅੰਡਰ ਇਮੀਗ੍ਰੇਸ਼ਨ ਐਡਵਾਈਜ਼ਿੰਗ ਕੈਨੇਡਾ। ਵੈਲਕਮ ਟੂ CJ Sidhu show. Thank you so much for having me, CJ. ਸੋ ਸਾਡੇ ਕੋਲ ਦੂਜੇ ਜਿਹੜੇ ਜੈਂਟਲਮੈਨ ਹੈ ਤੇਜਿੰਦਰ ਸਿੰਘ ਛੋਟਾ ਨਾਂ ਤੇਜੀ ਸਿੰਘ ਹੈ। ਇਹਨਾਂ ਦਾ ਕੰਪਨੀ ਦਾ ਅਸਪਾਇਰਿੰਗ ਮਾਈਂਡਸ ਐਜੂਕੇਸ਼ਨ ਕੰਸਲਟੈਂਟਸ ਬੜਾ ਸੋਹਣਾ ਨਾਂ ਹੈ ਜੀ। ਥੈਂਕ ਯੂ। ਐਂਡ ਇਹ MBA ਇਹਨਾਂ ਦੀ ਕੀਤੀ ਹੈ ਮਾਰਕੀਟਿੰਗ ਦੇ ਵਿੱਚ ਐਂਡ ਇਹਨਾਂ ਦਾ 15 ਸਾਲ ਦਾ ਬਿਜ਼ਨਸ ਡਿਵੈਲਪਮੈਂਟ ਦਾ ਐਕਸਪੀਰੀਅੰਸ ਹੈ ਸੇਲਸ ਐਂਡ ਮਾਰਕੀਟਿੰਗ ਏਅਰਟੈਲ ਨਾਲ ਆਈਡੀਆ ਸੈਲੂਲਰ ਨਾਲ ਟਾਟਾ ਟੈਲੀਕਮਿਊਨੀਕੇਸ਼ਨ ਐਂਡ ਨੋਰਮਲੀ ਹਿਜ਼ ਐਕਸਪੀਰੀਅੰਸ ਇਨ ਟੈਲੀਕਮਿਊਨੀਕੇਸ਼ਨਸ। ਇਹਨਾਂ ਨੂੰ ਪੁੱਛਾਂਗੇ ਵੀ ਇਮੀਗ੍ਰੇਸ਼ਨ ਉਹ ਕਾਹਦੇ ਲਈ ਆਏ ਹੈ ਐਂਡ ਪਿਛਲੇ 3 ਸਾਲਾਂ ਤੋਂ ਇਹ ਸਪੈਸ਼ਲਾਈਜ਼ ਕਰ ਰਹੇ ਸਟੱਡੀ ਵੀਜ਼ਾ ਐਡਵਾਈਜ਼ਿੰਗ ਵਿਦ ਅਸਪਾਇਰਿੰਗ ਮਾਈਂਡਸ ਜਿਹੜੀ ਇਹਨਾਂ ਦੀ ਕੰਪਨੀ ਹੈ। ਵੈਲਕਮ ਟੂ CJ Sidhu show. ਸਤਿ ਸ਼੍ਰੀ ਅਕਾਲ CJ ਭਾਜੀ। ਸਾਂਝਾ TV ਕੈਨੇਡਾ ਦੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਮੈਨੂੰ ਅੱਜ ਇੱਥੇ ਸੱਦਣ ਲਈ। ਹਾਂਜੀ ਭਾਜੀ। So Maria, it's your personal story that you came to Canada, went to school, applied for a visa and it declined. How it felt and how it inspired you to start what you're doing right now? Well, to be honest, you invest so much money in getting bachelor's degree, you do your language tests, you do everything right, you do the same like, you know, my fellow students did. I followed all the right steps and all of a sudden the officer says he's not satisfied with my work experience, like it doesn't meet the requirements. So that felt like extremely disheartening and extremely, I couldn't believe it. Yeah. So ਇਹਨਾਂ ਦਾ ਕਹਿਣਾ ਹੈ ਕਿ
ਜਦੋਂ ਇਹਨਾਂ ਦਾ ਵੀਜ਼ਾ ਇੰਨੇ ਪੈਸੇ ਖਰਚ ਕੇ, ਤੁਹਾਨੂੰ ਪਤਾ ਜਦੋਂ ਸਟੂਡੈਂਟ ਹੁੰਦੇ ਬਾਹਰ ਦੀਆਂ ਕੰਟਰੀਆਂ 'ਚੋਂ, ਤੇ ਇੰਨੇ ਪੈਸੇ ਖਰਚਣ ਦੇ ਬਾਵਜੂਦ ਜਦੋਂ ਕੋਈ ਰਿਜੈਕਟ ਹੋ ਜਾਂਦਾ ਹੈ ਤੇ ਬੰਦੇ ਦਾ ਦਿਲ ਟੁੱਟ ਜਾਂਦਾ ਆ। ਸੋ ਇਹ ਇਹਦੇ ਥਰੂ ਗਏ ਹੈ ਤੇ ਤਾਂ ਕਰਕੇ ਇਹ ਸਰਵਿਸਿਜ਼ ਇਹਨਾਂ ਨੇ ਜੁਆਇਨ ਕੀਤਾ ਕਿ ਹੋਰ ਕਿਸੇ ਨੂੰ ਉਸ ਤਰ੍ਹਾਂ ਦਾ ਧੱਕਾ ਨਾ ਲੱਗੇ। ਤੇ ਜੀ ਭਾਜੀ, ਤੁਹਾਡਾ ਰੀਜ਼ਨ ਕੀ ਸੀਗਾ ਇਸ ਫੀਲਡ ਦੇ ਵਿੱਚ ਆਉਣ ਦਾ? ਦੇਖੋ ਸੀਜੇ ਭਾਜੀ, ਜਿੱਦਾਂ ਤੁਸੀਂ ਮੈਨੂੰ ਦੱਸਿਆ, ਮੇਰਾ ਐਕਸਪੀਰੀਅੰਸ 15 ਸਾਲ ਮੈਂ ਕੰਮ ਕੀਤਾ ਪ੍ਰਾਈਵੇਟ ਕੰਪਨੀਜ਼ 'ਚ। ਮੇਜਰਲੀ ਮੇਰਾ ਟੈਲੀਕਾਮ ਦਾ ਐਕਸਪੀਰੀਅੰਸ ਹੈ, ਜਿਹਦੇ 'ਚ ਮੈਂ ਬਿਜ਼ਨਸ ਡਿਵੈਲਪਮੈਂਟ ਪੂਰੀ ਟੀਮ ਹੈਂਡਲ ਕੀਤੀ, ਸੇਲਸ ਮਾਰਕੀਟਿੰਗ ਦੇਖੀ। 3 ਸਾਲ ਪਹਿਲਾਂ ਦੀ ਗੱਲ ਹੈ ਜੀ, ਮੇਰੇ ਨੈਫਿਊ ਹੈ, ਮੇਰਾ ਭਤੀਜਾ ਸੀਗਾ, ਉਹਨੇ ਕੈਨੇਡਾ ਲਈ ਅਪਲਾਈ ਕਰਨਾ ਸੀਗਾ ਤੇ ਉਹ ਮੇਰੇ ਕੋਲ ਆਇਆ, ਕਹਿੰਦੇ ਚਾਚਾ ਜੀ ਤੁਹਾਨੂੰ ਪ੍ਰਾਈਵੇਟ ਦਾ ਜ਼ਿਆਦਾ ਪਤਾ ਹੈ, ਤੁਸੀਂ ਕੰਮ ਵੀ ਕੀਤਾ, ਤੁਹਾਨੂੰ ਜ਼ਿਆਦਾ ਨੌਲੇਜ ਹੈ, ਤੁਸੀਂ ਕਈ ਕੰਟਰੀਜ਼ 'ਚ ਵੀ ਘੁੰਮੇ ਹੋ, ਤੁਸੀਂ ਲੋਕਲ ਵੀ ਸਭ ਜਾਣਦੇ ਹੋ, ਤੇ ਮੈਨੂੰ ਥੋੜ੍ਹੀ ਹੈਲਪ ਕਰੋ। ਤੇ ਮੈਂ ਉਹਦੇ ਨਾਲ ਜਾ ਕੇ ਉਹਦਾ ਜਿਹੜਾ ਪ੍ਰੋਫਾਈਲ ਸੀਗਾ ਉਹ ਅਸੀਂ ਡਿਸਕਸ ਕੀਤਾ ਕਈ ਇਮੀਗ੍ਰੇਸ਼ਨ ਕੰਪਨੀਜ਼ ਨਾਲ। ਮੈਂ ਇੱਥੇ ਨਾਂ ਨਹੀਂ ਲੈਣਾ ਚਾਹਾਂਗਾ ਕਿਸੇ ਕੰਪਨੀ ਦਾ, ਪਰ ਟੂ ਮਾਈ ਸਰਪ੍ਰਾਈਜ਼ ਸਾਰੇ ਉਹੀ ਪੁਸ਼ ਕਰ ਰਹੇ ਸੀ ਜਿੱਥੇ ਉਹਨਾਂ ਦਾ ਕੋਈ ਟਾਈ ਅਪ ਹੈ, ਉਹੀ ਕੋਈ ਯੂਨੀਵਰਸਿਟੀ ਕਾਲਜ। ਪਰ ਕਿਸੇ ਨੂੰ ਇਹ ਕਲੈਰਿਟੀ ਨਹੀਂ ਸੀ ਵੀ ਮੁੰਡੇ ਨੇ ਉੱਥੇ ਜਾ ਕੇ ਜਿਹੜੀ ਸਟੱਡੀ ਕਰਨੀ ਹੈ, ਉਸ ਤੋਂ ਬਾਅਦ ਉਹਨੂੰ ਉੱਥੇ ਜੌਬ ਉਹਦੀ ਕੀ ਮਿਲੇਗੀ, ਕਿਸ ਤਰ੍ਹਾਂ ਦੀ ਮਿਲੇਗੀ, ਉਹਦਾ ਪੇ ਰੇਟ ਕੀ ਹੋਏਗਾ, ਉਹਦੀ PR ਕਿੱਦਾਂ ਹੋਏਗੀ। ਤੋ ਬੇਸਿਕਲੀ ਇੱਥੇ ਜਿਹੜੇ ਮੈਂ ਦੇਖਿਆ ਇਮੀਗ੍ਰੇਸ਼ਨ ਕੰਸਲਟੈਂਟ ਜ਼ਿਆਦਾਤਰ ਹੈ, ਉਹ ਪੁਸ਼ ਕਰਦੇ ਹੈ ਕੇਸ ਨੂੰ, ਜਿਹਦੇ 'ਚ ਉਹਨਾਂ ਨੂੰ ਜ਼ਿਆਦਾ ਕਮਿਸ਼ਨ ਮਿਲਦੀ ਹੈ ਕਾਲਜ ਵੱਲੋਂ, ਯੂਨੀਵਰਸਿਟੀ ਵੱਲੋਂ। ਉਹ ਪ੍ਰੋਫਾਈਲ ਨਹੀਂ ਦੇਖਦੇ ਵੀ ਇਹ ਪ੍ਰੋਫਾਈਲ ਇਹਨੇ ਕੀ ਕੀਤਾ ਹੈ ਤੇ ਹੁਣ ਲੇਟੈਸਟ ਕੀ ਚੱਲ ਰਿਹਾ ਹੈ, ਇਹਨੂੰ ਅੱਗੇ ਆਉਣ ਵਾਲਾ ਕਿਹੜਾ ਕੋਰਸ ਕਰਨਾ ਚਾਹੀਦਾ ਹੈ ਜਿਹਦੇ 'ਚ ਉਹਨੂੰ ਈਜ਼ੀ ਸੈਟਲਮੈਂਟ ਹੋਏ। ਤੋ ਉਹ ਇੱਕ ਗੈਪ ਮੈਨੂੰ ਮਹਿਸੂਸ ਹੋਇਆ। ਫਿਰ ਮੈਂ ਉਸ ਵੇਲੇ ਆਪ ਸਟੱਡੀ ਕਰਕੇ ਉਹਦੇ ਲਈ ਇੱਕ ਚੰਗਾ ਕੋਰਸ ਲੱਭਿਆ। ਹੁਣ ਉਹ ਅੱਜ ਸੈਟਲਡ ਹੈ ਤੇ ਪਿਛਲੇ ਮਹੀਨੇ ਹੀ ਉਹ ਵਾਪਸ ਆਇਆ ਤੇ ਉਹਦਾ ਵਿਆਹ ਹੋਇਆ। ਤੋ ਮੈਂ ਉਸ ਪੁਆਇੰਟ ਆਫ ਵਿਊ ਨਾਲ ਫਿਰ 3 ਸਾਲ ਹੋ ਗਏ ਮੈਨੂੰ ਕੰਮ ਕਰਦੇ ਹੋਏ ਇਸ ਏਰੀਆ 'ਚ। ਤੇ ਸਾਡਾ ਏਮ ਇਹ ਹੈ ਵੀ ਬੱਚੇ ਨੂੰ ਅਸੀਂ ਸਹੀ ਗਾਈਡ ਕਰਦੇ ਹਾਂ, ਜੋ ਉਹਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਜੋ ਉਹਦੀ ਕੁਆਲਿਟੀਜ਼ ਹੈ, ਉਸ ਹਿਸਾਬ ਨਾਲ ਹੀ ਉਹਨੂੰ ਕੋਰਸ ਰਿਕਮੈਂਡ ਕਰਦੇ ਹਾਂ, ਯੂਨੀਵਰਸਿਟੀ ਰਿਕਮੈਂਡ ਕਰਦੇ ਹਾਂ ਜਾਂ ਕਾਲਜ ਰਿਕਮੈਂਡ ਕਰਦੇ ਹਾਂ, ਤੇ ਇਨਸ਼ੋਰ ਕਰਦੇ ਹਾਂ ਵੀ ਉਹ ਉੱਥੇ ਸੋਹਣਾ ਵਧੀਆ ਸੈਟਲ ਹੋਏ ਤੇ ਆਉਣ ਵਾਲੇ ਟਾਈਮ 'ਚ ਚੰਗੇ ਡਾਲਰ ਕਮਾਏ, ਚੰਗੇ ਪੈਸੇ ਕਮਾ ਕੇ ਆਪਣੇ ਪੇਰੈਂਟਸ ਨੂੰ ਪਿੱਛੇ ਤੇ ਨਾਲ ਸਾਰਿਆਂ ਨੂੰ ਸਪੋਰਟ ਕਰ ਸਕੇ। ਸੋ ਤੇਜੀ ਭਾਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੁਹਾਡਾ ਬਹੁਤ ਬਹੁਤ ਜਿਹਦਾ ਧੰਨਵਾਦ। ਵਿਆਹ ਵੀ ਹੋਇਆ, ਵਿਆਹ ਦੀਆਂ ਵਧਾਈਆਂ। ਜੀ ਲੱਡੂ ਨਹੀਂ ਲੈ ਕੇ ਆਏ ਅੱਜ? ਲੱਡੂ ਜ਼ਰੂਰ ਖਾਵਾਂਗੇ ਭਾਜੀ ਤੁਹਾਨੂੰ। Thank you. Maria, tell us about your specialty. Mhm. What do you specialize in? Yeah, sorry, I didn't really tell you the whole story, right? So I got refused and then I got inspired to see if I can resolve it myself. I appealed. I got the approval in 2 weeks. And I realized that this is what I want to do. I want to help students just like me. So this became my main specialty. For about 7-8 years, I primarily focused on international students, young professionals who are in Canada studying, working. And so I specialized mainly in economic immigration, such as express entry, provincial nominee programs. I also did visas, study permits. So I primarily helped people like me because I went through the same thing. I knew how it felt. And I could relate to young professionals, international students. ਸੋ ਮਰੀਆ ਦਾ ਕਹਿਣਾ ਹੈ ਕਿ ਮੇਰਾ ਜਿਹੜਾ ਐਕਸਪੀਰੀਅੰਸ ਬੈਡ ਐਕਸਪੀਰੀਅੰਸ ਹੋਇਆ, ਉਸ ਤੋਂ ਮੈਂ ਲੈਸਨ ਸਿੱਖ ਕੇ ਮੈਂ ਜਿਹੜੀ ਇਹ ਪ੍ਰੈਕਟਿਸ ਸ਼ੁਰੂ ਕੀਤੀ ਹੈ, ਉਹ ਮੈਂ ਇਕਨੋਮਿਕ ਇਮੀਗ੍ਰੇਟ ਜਿਹੜਾ ਹੈਗਾ ਉਸ 'ਤੇ ਫੋਕਸ ਜ਼ਿਆਦਾ ਕਰਦੀ ਹਾਂ। ਉਹਦੇ 'ਚ PNP ਲਾ ਲਓ, ਐਕਸਪ੍ਰੈਸ ਐਂਟਰੀ ਲਾ ਲਓ, ਇੰਟਰਨੈਸ਼ਨਲ ਸਟੂਡੈਂਟਸ ਉਹਨਾਂ ਨੂੰ ਜਿਹੜੇ ਵੀਜ਼ੇ ਦਿਵਾਉਣੇ ਹੈ। ਸੋ ਇਹਨਾਂ ਦੇ ਪਰਸਨਲ ਜਿਹੜੇ ਐਕਸਪੀਰੀਅੰਸ ਦੇ ਆਧਾਰ 'ਤੇ ਇਹਨਾਂ ਨੇ ਆਪਦੀ ਪ੍ਰੈਕਟਿਸ ਦੀ ਜਿਹੜੀ ਫਾਊਂਡੇਸ਼ਨ ਰੱਖੀ ਹੈ। ਸੋ ਤੇਜੀ ਭਾਜੀ, ਹੁਣੇ ਰੀਸੈਂਟਲੀ ਤੁਹਾਡੀ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਕਿ ਪ੍ਰਾਈਵੇਟ ਯੂਨੀਵਰਸਿਟੀ ਹੈਗੀ ਹੈ, ਘੜੂਆਂ ਵਿਲੇਜ, ਚੰਡੀਗੜ੍ਹ ਲੁਧਿਆਣਾ ਰੋਡ 'ਤੇ, ਅਤੇ ਉੱਥੇ ਤੁਹਾਡੀ ਸੈਮੀਨਾਰ ਹੋਈ, ਉਹਦੇ ਬਾਰੇ ਦੱਸੋ। ਸੀਜੇ ਭਾਜੀ, ਉੱਥੇ ਆਪਾਂ ਐਜੂਕੇਸ਼ਨ ਰਿਲੇਟਿਡ ਕੈਰੀਅਰ ਕਾਉਂਸਲਿੰਗ ਦਾ ਇੱਕ ਸੈਮੀਨਾਰ ਕੀਤਾ ਵੀ ਐਜੂਕੇਸ਼ਨ ਰਿਲੇਟਿਡ ਕੀ ਓਪਰਚੁਨਿਟੀਜ਼ ਹੈ, ਖਾਸ ਕਰ ਕੈਨੇਡਾ ਲਈ। ਉੱਥੇ ਜਿਹੜੇ ਡਿਫਰੈਂਟ ਟਾਈਪਸ ਆਫ ਸਟੂਡੈਂਟ ਸੀਗੇ, ਡਿਫਰੈਂਟ ਸਟਰੀਮ ਦੇ ਸੀਗੇ, ਤੇ ਉਹਨਾਂ ਨੂੰ ਅਸੀਂ ਗਾਈਡ ਕੀਤਾ ਵੀ ਜੇ ਤੁਸੀਂ ਲੈਟਸ ਸੇ ਇੱਥੇ BTech ਕਰ ਰਹੇ ਹੋ ਤੇ ਉਸ ਤੋਂ ਬਾਅਦ ਤੁਹਾਡੀ ਕੀ ਓਪਰਚੁਨਿਟੀਜ਼ ਉੱਥੇ ਬਣਦੀਆਂ, ਜੇ ਤੁਸੀਂ ਸਟੱਡੀ ਵੀਜ਼ੇ ਤੇ ਜਾਣਾ ਜਾਂ ਇਹ ਤੁਸੀਂ ਇਮੀਗ੍ਰੇਸ਼ਨ ਅਪਲਾਈ ਕਰਨੀ ਆ, ਉਹਦੇ ਲਈ ਤੁਹਾਨੂੰ ਕੀ ਪੁਆਇੰਟਸ ਹੈ ਜਿਹੜੇ ਦੇਖਣੇ ਆ, ਜੋ ਮਰੀਆ ਮੈਮ ਨੇ ਉਹਨਾਂ ਨੂੰ ਡਿਟੇਲ 'ਚ ਸਮਝਾਇਆ, ਦੱਸਿਆ। ਤੇ ਉੱਥੋਂ ਬਹੁਤ ਹੀ ਚੰਗਾ ਸਾਨੂੰ ਉੱਥੋਂ ਆਪਾਂ ਕਹੀਏ ਹੁਲਾਰਾ ਮਿਲਿਆ ਉਹਨਾਂ ਨੂੰ। ਸਟੂਡੈਂਟਸ ਦੇ ਬਹੁਤ ਕੁਐਸਚਨ ਸੀਗੇ ਜਿਹੜੇ ਅਸੀਂ ਉਹਨਾਂ ਦੇ ਆਨਸਰ ਕੀਤੇ। ਤੇ ਬੇਸਿਕਲੀ ਦੇਖੋ, ਸਾਡਾ ਕੰਮ ਇਹ ਹੈ ਵੀ ਸਟੂਡੈਂਟ ਨੂੰ ਪੂਰਾ ਗਾਈਡ ਕਰਨਾ ਐਂਡ ਟੂ ਐਂਡ। ਸਾਡਾ ਇਹ ਕੰਮ ਨਹੀਂ ਸਿਰਫ ਵੀ ਉਹਨੂੰ ਇੱਕ ਸਟੱਡੀ ਵੀਜ਼ਾ ਦਵਾਤਾ ਤੇ ਉਸ ਤੋਂ ਬਾਅਦ ਭੁੱਲ ਗਏ।
ਕਿਉਂਕਿ ਸਾਡਾ ਆਫਿਸ ਜਿਵੇਂ ਕੈਨੇਡਾ 'ਚ ਹੈ, ਮੈਡਮ ਮਰੀਆ ਉੱਥੇ ਰਹਿੰਦੇ ਨੇ ਤੇ ਉਹ ਪੂਰਾ ਗਾਈਡ ਕਰਦੇ ਆ ਅਸੀਂ ਉਹਦਾ ਜਦ ਤੱਕ ਕੋਰਸ ਹੁੰਦਾ, ਪਲੱਸ ਉਹਨੂੰ ਵਰਕ ਜਿਹੜਾ ਹੈਗਾ ਪਾਰਟ ਟਾਈਮ ਉਹ ਦਿਵਾਉਣ 'ਚ ਉਹਦੀ ਹੈਲਪ ਕਰਦੇ ਹਾਂ। ਉਸ ਤੋਂ ਬਾਅਦ ਪੋਸਟ ਸਟੱਡੀ ਅਸੀਂ ਉਹਨੂੰ ਸੈਟਲਮੈਂਟ ਕਰਾਉਂਦੇ ਹਾਂ, ਉਹਦੀ ਇਮੀਗ੍ਰੇਸ਼ਨ ਫਾਈਲ ਤੱਕ ਅਸੀਂ ਫਾਈਲ ਕਰਦੇ ਹਾਂ। ਤਾਂ ਸਾਡਾ ਜਿਹੜਾ ਸਟੂਡੈਂਟ ਸਾਡੇ ਥਰੂ ਜਾਂਦਾ ਹੈ, ਕਿਉਂਕਿ ਦੇਖੋ ਸਾਰਿਆਂ ਦਾ ਏਮ ਹੁੰਦਾ ਹੈ ਵੀ ਉੱਥੇ ਅਸੀਂ ਜਾ ਕੇ PR ਲਈਏ ਤੇ ਉੱਥੇ ਸਿਟੀਜ਼ਨ ਬਣੀਏ, ਤੇ ਅਸੀਂ ਉਸ ਏਮ ਨੂੰ, ਉਸ ਡ੍ਰੀਮ ਨੂੰ ਪੂਰਾ ਕਰਦੇ ਹਾਂ। ਨਾ ਕਿ ਅਸੀਂ ਸਿਰਫ ਇਹੀ ਦੇਖਦੇ ਹਾਂ ਵੀ ਉਹਨੂੰ ਸਟੱਡੀ ਵੀਜ਼ੇ ਤੇ ਭੇਜਤਾ ਤੇ ਅਸੀਂ ਭੁੱਲ ਜਾਈਏ, ਨਹੀਂ, ਅਸੀਂ ਐਂਡ ਤੱਕ ਉਹਦੀ ਬਾਹ ਫੜਦੇ ਹਾਂ, ਉਹਨੂੰ ਪੂਰਾ ਗਾਈਡ ਕਰਦੇ ਹਾਂ। So Maria, you guys recently did Yeah. a seminar for the Chandigarh University, a private university. So you presented, you talked to people, you got their feelings, questions. What is your experience of that seminar? I feel like I understood everything you said. You just gave a good summary of that. Yes, you did. It was wonderful. It was planned very spontaneously. Lots of students attended. I don't know, it was like probably close to 200. Yeah. And it was very interactive. So whenever I speak to an audience, I try to see what their needs are, like what's the best value they can get out of my seminar, right? I don't just talk, and what if most of them don't even care about what I'm saying, right? So I usually ask around, see what's more interesting, what's more valuable for them. I asked the audience, I presented. We had some really good questions at the end, and at the end, everybody wanted to take a selfie with me. Oh, that's nice. I love India. Everybody wants to have a selfie with a beautiful lady. I love India. I love Indian young people. They're very beautiful, very humble, and I had a great experience. ਸੋ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਸੈਮੀਨਾਰ ਕੀਤੀ ਸੀ ਤੇ ਉਸ 'ਚ 200 ਦੇ ਕਰੀਬ ਸਟੂਡੈਂਟਸ ਆਏ ਸੀਗੇ ਤੇ ਉਹਨਾਂ ਨੇ ਬਹੁਤ ਸੋਹਣੇ ਕੁਐਸਚਨ ਪਿੱਛੇ ਲੋਟ ਕੰਸਰਨ ਹੁੰਦੇ ਆ, ਤੁਹਾਨੂੰ ਪਤਾ ਇੰਟਰਸਟ ਬਹੁਤ ਹੈ, ਕੈਨੇਡਾ ਕਾਫੀ ਓਪਨ ਹੋਇਆ ਆ। ਸੋ ਕਹਿੰਦੇ ਉਹਨਾਂ ਨਾਲ ਜਿਹੜਾ ਇੰਟਰੈਕਸ਼ਨਸ ਹੋਇਆ ਬੜਾ ਇੰਟਰਸਟਿੰਗ ਸੀਗਾ। what kind of main questions came through during that seminar? So we had some questions about which provinces, which occupations are more favorable, like where it's easier, where it's less, more difficult, how to get a job in Canada. That's a question that we went in depth about, and yeah, just these kind of questions. ਸੋ ਉਹਨਾਂ ਦਾ ਕੁਐਸਚਨ ਜਿਹੜੇ ਸੀ ਮੇਨ ਉਹਨਾਂ ਨੂੰ ਸੀਗਾ ਵੀ ਕੈਨੇਡਾ 'ਚ ਆਉਣ ਲਈ ਕਿਹੜਾ ਤਰੀਕਾ ਸੌਖਾ ਆ ਤੇ ਕਿਹੜੇ ਜਿਹੜੇ ਪ੍ਰੋਗਰਾਮਸ ਹੈ ਉਹਦੇ ਥਰੂ ਉਹ ਈਜ਼ੀਲੀ ਜਿਹੜੀ ਉਹਨਾਂ ਦਾ ਇਮੀਗ੍ਰੇਸ਼ਨ ਹੋ ਸਕਦਾ। ਸੋ ਬੰਚ ਆਫ ਕੁਐਸਚਨਸ ਲਾਈਕ ਦੈਟ। ਤੇ ਜੀ ਭਾਜੀ ਇਹ ਜਿਹੜੀ ਗੱਲ ਮੇਰੇ ਦਿਮਾਗ 'ਚ ਬਹੁਤ ਜ਼ਿਆਦਾ ਸੀਗੀ, ਜਿਹੜਾ ਇਮੀਗ੍ਰੇਸ਼ਨ ਕੰਸਲਟੈਂਟ ਦਾ ਬਿਜ਼ਨਸ ਕਾਫੀ ਬਦਨਾਮ ਹੋਇਆ ਜੀ। ਉਹਦੇ 'ਚ ਹੁਣ ਮਤਲਬ ਸ਼ਬਦ ਜਿਹੜੇ ਹੈਗੇ ਆ ਵਰਤਣੇ ਬੜੇ ਜਾਇਜ਼ ਨਹੀਂ ਹੁੰਦੇ, ਪਰ ਠੱਗੀ ਮਹਿਕਮਾ ਆਪਾਂ ਕਹਿ ਦਈਦਾ ਕਾਫੀ ਚੱਲਿਆ ਆ। ਕਈ ਵਾਰੀ ਗਰੀਬ ਫੈਮਲੀਆਂ ਦੇ ਬੱਚੇ ਜਿਹੜੇ ਹੈਗੇ ਆ ਪੈਸੇ ਉਧਾਰੇ ਮੰਗ ਕੇ ਤੇ ਉਹ ਵਿਚਾਰੇ ਇੰਨੇ ਕੁ ਮਨੀ ਅਰੇਂਜ ਕਰਦੇ ਆ ਕਿਉਂਕਿ ਕੈਨੇਡਾ ਇਜ਼ ਲੈਂਡ ਆਫ ਓਪਰਚੁਨਿਟੀ, ਰਾਈਟ ਭਾਜੀ। ਸੋ ਉਹਦੇ ਕਰਕੇ ਜਦੋਂ ਉਹਨਾਂ ਦਾ ਇਸ ਤਰ੍ਹਾਂ ਸ਼ੋਸ਼ਣ ਹੁੰਦਾ ਆ ਜੀ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਹਾਡਾ ਜਿਹੜਾ ਪਲਾਨ ਹੈ ਉਹ ਕਿਵੇਂ ਡਿਫਰੈਂਟ ਹੈ? ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ ਭਾਜੀ। ਇਹਨੂੰ ਜਵਾਬ ਦੇਣ ਲਈ ਮੈਨੂੰ 2 ਮਿੰਟ ਲੱਗਣਗੇ, ਕਾਈਂਡਲੀ। ਕੋਈ ਨਹੀਂ, ਟੇਕ ਯੂਰ ਟਾਈਮ। ਯਾ ਤੇ ਦੇਖੋ ਜੀ, ਜਿਹੜਾ ਖਾਸ ਕਰ ਮੈਂ ਗੱਲ ਕਰਾਂ ਪੰਜਾਬ ਦੀ, ਕਿਉਂਕਿ ਮੈਕਸਿਮਮ ਸਟੂਡੈਂਟ ਇੱਥੋਂ ਹੀ ਜਾਂਦੇ ਨੇ ਕੈਨੇਡਾ ਲਈ। ਪੰਜਾਬ ਦਾ ਜਿਹੜਾ ਟਿਪੀਕਲ ਸਿਸਟਮ ਹੈ ਵੀ ਟਰੈਵਲ ਏਜੰਟਸ ਨੇ ਕੰਮ ਸ਼ੁਰੂ ਕੀਤਾ ਸੀਗਾ, ਜਿਹੜੇ ਖਾਸ ਕਰ ਜ਼ਿਆਦਾ ਬਦਨਾਮ ਹੈ। ਉਹ ਕਿਤੇ ਵੀ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਕੋਈ ਫਾਰਮਲ ਐਜੂਕੇਸ਼ਨ ਵੀ ਨਹੀਂ ਹੁੰਦੀ। ਉਹ ਟਿਕਟਿੰਗ ਦਾ ਕੰਮ ਤੋਂ ਸ਼ੁਰੂ ਕਰਕੇ ਉਹ ਹੌਲੀ ਹੌਲੀ ਉਹਨਾਂ ਨੇ ਵੀਜ਼ੇ ਲਵਾਉਣੇ ਸ਼ੁਰੂ ਕਰਤੇ। ਟ੍ਰੈਡੀਸ਼ਨਲੀ ਉਹਨਾਂ ਨੇ ਇੱਦਾਂ ਭੇਜਤਾ ਵੀ ਤੁਹਾਨੂੰ ਲੈਂਡ ਕਰਾ ਦਾਂਗੇ। ਸਟੱਡੀ ਵੀਜ਼ੇ 'ਤੇ ਘੱਟ ਫੋਕਸ ਹੁੰਦਾ ਸੀ ਕਿਉਂਕਿ ਉਦੋਂ ਇੰਨੀ ਅਵੇਅਰਨੈਸ ਵੀ ਨਹੀਂ ਸੀ ਤੇ ਲੋਕਾਂ ਨੂੰ ਉਹ ਕਹਿੰਦੇ ਸੀ ਵੀ ਲੈਂਡ ਕਰਾ ਦਾਂਗੇ, ਤੇ ਉਹੀ ਉਹ ਫੋਲੋ ਕਰਦੇ ਆ ਰਹੇ ਆ। ਵਿਜ਼ਟਰ ਨੋਰਮਲੀ ਹੁੰਦੇ ਜੀ, ਬਿਲਕੁਲ ਠੀਕ। ਵਿਜ਼ਟਰ ਵੀਜ਼ਾ 'ਤੇ ਹੀ ਭੇਜਣ 'ਤੇ ਜ਼ਿਆਦਾ ਉਹਨਾਂ ਦਾ ਹੁੰਦਾ ਸੀ ਤੇ ਉਹਦੇ 'ਚ ਮੋਟੇ ਪੈਸੇ ਕਮਾਉਂਦੇ ਸੀਗੇ। ਪਰ ਹੁਣ ਜਿਵੇਂ ਹੁਣ ਸਾਡੇ ਇੱਥੇ ਸਟੂਡੈਂਟਸ ਬਹੁਤ ਅੱਛੇ ਇੰਸਟੀਚਿਊਟਸ ਹੈ। ਪਿਛਲੇ 20-25 ਸਾਲ 'ਚ ਜਿਹੜਾ ਸਤਰ ਹੈ ਐਜੂਕੇਸ਼ਨ ਦਾ ਬਹੁਤ ਉੱਤੇ ਚੱਕਿਆ ਗਿਆ ਤੇ ਹੁਣ ਸਾਡੇ ਸਟੂਡੈਂਟ ਆਈਲੈਟਸ ਤੱਕ ਕਲੀਅਰ ਕਰਦੇ ਨੇ, ਚੰਗੇ ਬੈਂਡ ਲੈਂਦੇ ਨੇ। ਪਰ ਉਹ ਜਿਹੜੇ ਉਹਨਾਂ ਦੀ ਮੈਂਟੈਲਿਟੀ ਹੈ ਮੇਨ ਇਮੀਗ੍ਰੇਸ਼ਨ ਕੰਸਲਟੈਂਟਸ ਦੀ, ਉਹ ਉੱਥੇ ਹੀ ਅਟਕੀ ਹੋਈ ਹੈ। ਉਹਨਾਂ ਨੂੰ 2 ਹੀ ਕੰਸਰਨ ਹੈ ਵੀ ਮੈਂ ਕਿਸੇ ਤਰ੍ਹਾਂ ਇਹਨੂੰ ਬਾਹਰ ਭੇਜਦਾ ਤੇ ਉਸ ਤਰੀਕੇ ਭੇਜਾਂ ਜਿਹਦੇ 'ਚ ਉਹਨਾਂ ਨੂੰ ਜ਼ਿਆਦਾ ਨੋਟ ਬਣ ਜਾਣ, ਜ਼ਿਆਦਾ ਪੈਸਾ ਆ ਜਾਏ। ਤੇ ਉਸ ਕਰਕੇ ਬਦਨਾਮੀ ਵੀ ਹੁੰਦੀ ਹੈ। ਕਈ ਸਟੂਡੈਂਟ ਜਿਨ੍ਹਾਂ ਤੋਂ ਉਹ ਚਾਰਜ ਕਰ ਲੈਂਦੇ ਆ ਰਜਿਸਟ੍ਰੇਸ਼ਨ ਫੀ ਦੇ ਨਾਂ 'ਤੇ ਜਾਂ ਐਡਵਾਂਸ ਲੈ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕੇਸ ਵੀਕ ਹੈ ਜਾਂ ਇਹਦੇ ਆਈਲੈਟਸ ਦਾ ਸਕੋਰ ਨਹੀਂ ਹੈ ਜਾਂ ਇਹਨੇ ਆਈਲੈਟਸ ਨਹੀਂ ਦਿੱਤਾ, ਕਿਸੇ ਗਲਤ ਯੂਨੀਵਰਸਿਟੀ 'ਚ ਅਪਲਾਈ ਕਰ ਦਿੰਦੇ ਨੇ, ਕਿਸੇ ਕੋਰਸ ਇੱਦਾਂ ਅਪਲਾਈ ਕਰ ਦਿੰਦੇ ਨੇ ਜਿਹਦੀ ਉਹਦੇ ਸਟੱਡੀ ਦੀ ਰੈਲੇਵੈਂਸ ਨਹੀਂ ਹੁੰਦੀ। ਉਹਨਾਂ ਨੂੰ ਬਸ ਇਹੀ ਹੁੰਦਾ ਮੈਂ ਇਹਦੀ ਅਪਲਾਈ ਕਰ ਦਿੰਦਾ ਫਾਈਲ ਤੇ ਆਪਣੇ ਪੈਸੇ ਬਣਾ ਲਾਂ।
ਬਹੁਤ ਜਿਹੇ ਕੇਸਾਂ 'ਚ ਐਵੇਂ ਦੇ ਕੇਸ ਰਿਜੈਕਟ ਹੋ ਜਾਂਦਾ, ਪਰ ਜੇ ਗਲਤੀ ਨਾਲ ਕੋਈ ਪਹੁੰਚ ਵੀ ਜਾਏ, ਕਿਉਂਕਿ ਉਹਦੀ ਫੀਲਡ ਆਫ ਸਟੱਡੀ ਨਹੀਂ ਹੈ, ਉਹਦਾ ਏਰੀਆ ਆਫ ਇੰਟਰਸਟ ਵੀ ਨਹੀਂ ਹੈ, ਨਾ ਉਹਦਾ ਕੋਈ ਲੌਜਿਕ ਬਣਦਾ, ਉੱਥੇ ਜਾ ਕੇ ਬਹੁਤ ਸਟਰਗਲ ਕਰਦਾ ਬੱਚਾ। ਤੇ ਸਾਡਾ ਦੇਖੋ ਸਿੰਪਲ ਹੈ, ਅਸੀਂ ਕੋਈ ਪੈਸਾ ਨਹੀਂ ਚਾਰਜ ਕਰਦੇ, ਅਸੀਂ ਵੀਜ਼ੇ ਦਾ ਕੋਈ ਉਹਨੂੰ ਚਾਰਜ ਨਹੀਂ ਮੰਗਦੇ। ਅਸੀਂ ਪੂਰੀ ਪ੍ਰੋਫਾਈਲ ਦੇ ਹਿਸਾਬ ਨਾਲ ਉਹਨੂੰ ਗਾਈਡ ਕਰਦੇ ਹਾਂ, ਜਿਹਨਾਂ ਦਾ ਜੋ ਪ੍ਰੋਫਾਈਲ ਹੈ। ਕਈ ਬੱਚੇ ਹੁੰਦੇ ਆ ਜਿਹੜੇ ਕੁਛ ਜ਼ਿਆਦਾ ਵੀਕ ਹੁੰਦੇ ਆ, ਉਹਨਾਂ ਨੂੰ ਆਪਾਂ ਸਾਫ਼ ਕਹਿ ਦਿੰਦੇ ਹਾਂ ਵੀ ਤੇਰਾ ਇਸ ਕੰਟਰੀ 'ਚ ਨਹੀਂ ਲੱਗਣਾ, ਜਾਂ ਵਿਦਆਊਟ ਆਈਲੈਟਸ ਤੇ ਕੋਲ ਆਪਸ਼ਨ ਨਹੀਂ ਹੈਗੀ, ਤੂੰ ਦੂਸਰੀ ਕਿਸੇ ਕੰਟਰੀ 'ਚ ਅਸੀਂ ਉਹਨੂੰ ਰਿਕਮੈਂਡ ਕਰ ਦਿੰਦੇ ਹਾਂ। ਜਿਹਦਾ ਜਿੰਨਾ ਚੰਗਾ ਪ੍ਰੋਫਾਈਲ ਹੈ, ਉਸ ਹਿਸਾਬ ਨਾਲ ਉਨੀ ਹੀ ਚੰਗੀ ਯੂਨੀਵਰਸਿਟੀ, ਉਨਾ ਹੀ ਚੰਗਾ ਕੋਰਸ ਰਿਕਮੈਂਡ ਕਰਦੇ ਹਾਂ, ਤਾਂ ਕਿ ਕੋਰਸ ਕਰਨ ਤੋਂ ਬਾਅਦ ਉਹ ਉੱਥੇ ਵਧੀਆ ਸੈਟਲ ਹੋ ਜਾਏ। ਕਿਉਂਕਿ ਅਸੀਂ ਜਾਣਦੇ ਹਾਂ ਇੱਥੇ ਲੋਕਾਂ ਜਿਹੜੇ ਪੇਰੈਂਟਸ ਹੈ, ਉਹ ਆਪਣੇ ਕਿੱਲੇ ਵੇਚਦੇ ਨੇ, ਆਪਣੀਆਂ ਜ਼ਮੀਨਾਂ ਵੇਚਦੇ ਨੇ, ਕਈ ਘਰ ਵੀ ਗਿਰਵੀ ਰੱਖਦੇ ਨੇ, ਕਈ ਤਰ੍ਹਾਂ ਦੇ ਲੋਨ ਚੱਕਦੇ ਨੇ। ਉਹਨਾਂ ਦੀ ਬਹੁਤ ਉਮੀਦਾਂ ਹੁੰਦੀਆਂ ਵੀ ਮੇਰਾ ਬੱਚਾ ਬਾਹਰ ਜਾਏਗਾ, ਉੱਥੇ ਸੈਟਲ ਹੋਏਗਾ, ਘਰੇ ਪੈਸੇ ਘੱਲੇਗਾ, ਮੈਂ ਆਪਣੀਆਂ ਜ਼ਮੀਨਾਂ ਜਿਹੜੀਆਂ ਗਹਿਣੇ ਰੱਖੀਆਂ ਉਹ ਛਡਾਵਾਂਗਾ। ਪਰ ਉਹ ਕਈ ਵਾਰੀ ਇੱਦਾਂ ਹੁੰਦਾ ਵੀ ਰੋਂਗ ਐਡਵਾਈਸ ਦੇ ਕਾਰਨ, ਕੰਸਲਟੈਂਟ ਦੀ ਥੋੜ੍ਹੇ ਜਿਹੇ ਲਾਲਚ ਦੇ ਕਾਰਨ ਉਹ ਜਾ ਕੇ ਉੱਥੇ ਫਸ ਜਾਂਦੇ ਨੇ। ਉਹਨਾਂ ਦੀ ਇਮੀਗ੍ਰੇਸ਼ਨ ਦੀ ਪ੍ਰੋਬਲਮ ਆਉਂਦੀ ਹੈ, ਉਹ ਫਿਰ ਅਸਾਈਲਮ ਵੱਲ ਨੂੰ ਭੱਜਦੇ ਨੇ। ਐਵੇਂ ਦੀਆਂ ਕਈ ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਜਿਹੜੀਆਂ ਅਸੀਂ ਇੱਥੇ ਐਡਰੈਸ ਕਰਨ ਨੂੰ ਬੈਠੇ ਹਾਂ। ਅਸੀਂ ਐਂਡ ਟੂ ਐਂਡ, ਮੈਂ ਦੁਬਾਰਾ ਐਮਫਸਾਈਜ਼ ਕਰ ਰਿਹਾ ਵੀ ਫਰੋਮ ਸਟੱਡੀ ਆਪਾਂ ਉਹਨਾਂ ਨੂੰ ਭੇਜ ਕੇ ਉਹਨਾਂ ਦਾ ਹੱਥ ਨਹੀਂ ਛੱਡਦੇ, ਅਸੀਂ ਉਹਨਾਂ ਨੂੰ ਪੂਰਾ ਗਾਈਡ ਕਰਦੇ ਹਾਂ ਟਿਲ ਸੈਟਲਮੈਂਟ। ਤੋਂ ਇਹੀ ਫਰਕ ਹੈ ਭਾਜੀ ਸਾਡੇ 'ਚ ਤੇ ਵੈਲ, ਬਾਕੀ। ਥੈਂਕ ਯੂ ਫॉर ਕਲੈਰੀਫਾਈਂਗ। ਮਤਲਬ ਤੁਸੀਂ ਵਧੀਆ ਤਰੀਕੇ ਨਾਲ ਦੱਸਿਆ ਵੀ ਕੀ ਚੱਲ ਰਿਹਾ ਹੈ। ਮਰੀਆ, as Teji said about the bad experience and abuse and used, sometimes poor people, so they have a bad rap Yeah. in the It's communities very in unfortunate. Canada and in India. Both. What is your experience? So it's very unfortunate. I do see these stories all the time. When people come to me and they almost cry. I've seen situations when someone has a good case, he has done everything right, he goes to professional, gets recommendation, pays decent amount of money, and the person just doesn't know what he's doing, like no responsibility, makes bad mistakes, and then the person is refused. And one of the things that I am passionate about is resolving difficult situations. I studied philosophy, I'm all about logic, argument, so I've had many cases where a person seemed like it's hopeless, they're refused, there's so many mistakes on file, but I would find a way to approach the officer, defend my client, and get the approval in the end. That's one of the things I love doing. So, but it's very sad to see this, It and is, there's it a is. lot of that, yeah. ਸੋ ਮੈਂ ਇਹਨਾਂ ਨੂੰ ਸੇਮ ਕੁਐਸਚਨ ਪੁੱਛਿਆ ਸੀਗਾ ਜਿਹੜਾ ਮੈਂ ਤੇਜੀ ਨੂੰ ਪੁੱਛਿਆ ਸੀਗਾ ਕਿ ਜਿਹੜਾ ਇਸ 'ਚ ਆਈ ਯੂਜ਼ ਦਾ ਵਰਡ ਠੱਗੀ ਮਹਿਕਮਾ ਜਾਂ ਉਹਨਾਂ ਦਾ ਮਿਸਯੂਜ਼ ਜਾਂ ਅਬਿਊਜ਼ ਜਿਹੜਾ ਹੋ ਰਿਹਾ ਕੈਨੇਡਾ 'ਚ ਵੀ, ਇੰਡੀਆ 'ਚ ਵੀ। ਕਈ ਵਾਰੀ ਇਹਨਾਂ ਨੇ ਜਿਵੇਂ ਦੱਸਿਆ ਤੇਜੀ ਜੀ ਨੇ ਕਿ ਮਤਲਬ ਗਰੀਬ ਮਾਂ ਪਿਓ ਵਿਚਾਰੇ ਪਤਾ ਨਹੀਂ ਜ਼ਮੀਨ ਗਿਰਵੀ ਰੱਖ ਕੇ ਪੈਸੇ ਇਕੱਠੇ ਕਰਕੇ ਨਿਆਣਿਆਂ ਨੂੰ ਭੇਜਦੇ ਆ। ਉਹਨਾਂ ਨੂੰ ਪਤਾ ਹੈ ਕਿ ਕੈਨੇਡਾ ਇਜ਼ ਲੈਂਡ ਆਫ ਓਪਰਚੁਨਿਟੀ। ਸੇਮ ਥਿੰਗ ਮਰੀਆ ਨੇ ਕਿਹਾ ਵੀ ਮੈਨੂੰ ਉਹਨਾਂ ਦੇ ਸੈਂਟੀਮੈਂਟਸ ਪਤਾ ਆ ਵੀ ਕੀ ਹੁੰਦਾ ਆ। ਸੋ ਇਹ ਕਹਿੰਦੇ ਵੀ ਮੈਂ ਉਹਨਾਂ ਲਈ ਪੂਰੀ ਲੜਾਈ ਲੜਦੀ ਹਾਂ ਤਾਂ ਕਿ ਉਹਨਾਂ ਦਾ ਜਿਹੜਾ ਕੇਸ ਹੈ ਜਿੱਤਿਆ ਜਾਵੇ। ਯੂ ਐਜ਼ ਏ ਹੌਬੀ ਯੂ ਆਰ ਵੈਰੀ ਸਪਿਰਿਚੁਅਲ ਪਰਸਨ। how you stands out differently, because if you are a holistic spiritual kind of person, you don't want to hurt anybody, do you? I mean, I don't find joy in making money and hurting people. How can you sleep well at night? How can you enjoy life? How can your life have meaning, right? I think it's more about contributing to the greater whole, to the good, right? And I enjoy doing my work because I see that people's dreams come true and I can be a part of that. But being a part of that requires excellence, requires integrity, dignity, right? And it's, I wish the reputation of our immigration profession would change. I truly wish that. And that's why somebody gave you a name, Indian name, Lakshanti? Yeah, I'm in India on, it's a spiritual yatra, right? I have a teacher and that's the name he gave me. Yeah. So ਇਹ ਬੜੇ ਧਾਰਮਿਕ ਸੋਚ ਵਾਲੇ ਪਰਸਨ ਹੈਗੇ ਆ ਤੇ ਇਹਨਾਂ ਨੇ ਕਿਹਾ ਵੀ ਮੇਰੀ ਸਪਿਰਿਚੁਅਲਿਟੀ ਕਰਕੇ। ਮੈਂ ਕਿਹਾ ਵੀ ਤੁਸੀਂ ਤਾਂ ਫਿਰ ਕਿਸੇ ਨੂੰ ਹਰਟ ਨਹੀਂ ਕਰ ਸਕਦੇ, ਕਿਸੇ ਦਾ ਨੁਕਸਾਨ ਹੋ ਜੇ। ਐਂਡ ਦੈਟਸ ਵਟ ਸ਼ੀ ਬਲੀਵ ਇਨ। ਸੋ ਦੈਟਸ ਗੁੱਡ ਟੂ ਨੋ। ਤੇਜੀ ਜੀ, ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਰਹਿ ਗਿਆ ਹੁਣ। ਤੁਸੀਂ ਮੇਨ ਇਹ ਦੱਸੋ ਵੀ ਸੈਮੀਨਾਰ ਤੋਂ ਬਾਅਦ ਆਪਣੇ ਜਿਹੜਾ ਹੈਗਾ ਤੁਹਾਨੂੰ ਫੋਲੋ ਅਪ ਲਈ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ? ਜੀ ਭਾਜੀ, ਸਾਡਾ ਇੱਕ ਆਫਿਸ ਹੈਗਾ
ਨਿਊ ਸਨੀ ਇਨਕਲੇਵ SCO 1040 ਕੰਪਨੀ ਦਾ ਨਾਮ ਹੈਗਾ ਐਕਸਪਾਇਰਿੰਗ ਮਾਈਂਡਸ ਐਜੂਕੇਸ਼ਨ ਕੰਸਲਟੈਂਟ। ਤੇ ਸਾਨੂੰ ਉੱਥੋਂ ਬਹੁਤ ਅੱਛਾ ਹੁੰਗਾਰਾ ਹੈ। ਬਹੁਤ ਸੇ ਬੱਚਿਆਂ ਨੇ ਸਾਡੇ ਤੋਂ ਐਡਰੈਸ ਲੈ ਕੇ ਵਾਅਦਾ ਕੀਤਾ ਹੈ ਆਉਣ ਲਈ, ਤੇ ਉਹ ਜਲਦੀ ਹੀ ਸਾਡੇ ਕੋਲ ਆਉਣਗੇ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਕਾਉਂਸਲ ਕਰਕੇ ਜੋ ਵੀ ਉਹਨਾਂ ਦਾ ਏਰੀਆ ਆਫ ਇੰਟਰਸਟ ਹੈ, ਜਿੱਥੇ ਉਹ ਸਟੱਡੀ ਕਰਨਾ ਚਾਹੁੰਦੇ ਨੇ, ਜੋ ਉਹਨਾਂ ਦੀ ਐਗਜ਼ੈਕਟ ਪ੍ਰੋਫਾਈਲ ਦੇ ਹਿਸਾਬ ਨਾਲ ਬੈਸਟ ਆਪਸ਼ਨ ਹੈ, ਅਸੀਂ ਉਹਨਾਂ ਨੂੰ ਰਿਕਮੈਂਡ ਕਰਾਂਗੇ। ਨਾਲ ਉਹਨਾਂ ਨੂੰ ਪੂਰਾ ਗਾਈਡ ਕਰਾਂਗੇ ਵੀ ਸਟੱਡੀ ਤੋਂ ਬਾਅਦ ਕਿਵੇਂ ਇਮੀਗ੍ਰੇਸ਼ਨ ਲਈ ਸੈਟਲਮੈਂਟ ਕਰਨੀ ਹੈ, PR ਕਿੱਦਾਂ ਲੈਣੀ ਹੈ। ਉਹਦੇ ਲਈ ਸਾਡਾ ਕੈਨੇਡਾ ਆਫਿਸ ਹੈ ਜਿਹਨੂੰ ਮਿਸ ਮਾਰੀਆ ਦੇਖ ਰਹੇ ਨੇ, ਤੇ ਅਸੀਂ ਇਨ ਕੋਲੈਬੋਰੇਸ਼ਨ ਹੀ ਕੰਮ ਕਰਦੇ ਹਾਂ। ਇੱਥੇ ਵਾਲਾ ਪਾਰਟ ਅਸੀਂ ਦੇਖਦੇ ਹਾਂ, ਤੇ ਇੱਕ ਵਾਰੀ ਜਦ ਸਟੂਡੈਂਟ ਕੈਨੇਡਾ ਪਹੁੰਚ ਜਾਂਦਾ ਹੈ ਦੈਨ ਮਾਰੀਆ ਟੇਕ ਓਵਰ ਕਰਦੀ ਹੈ, ਉਹ ਸਾਰਾ ਦੇਖਦੇ ਨੇ। So, Maria, what is your gut feeling and experience after the seminar that how many students you can attract for your business and same time helping them? I'm not attached. If people find that they want to work with me, they will come to me. I do already help a lot of students, and the gender's excellent. So he's here, and he's my associate here, and we did get a lot of interest at the end, right? People were coming, asking. So we'll see what happens. Yeah. So मैंने पूछा कि सेमिनार तो बाद ਇਹਨਾਂ ਦਾ ਵੀ ਉਹੀ ਸੇਮ ਜਿਹੜਾ ਤੇਜੀ ਨੇ ਕਿਹਾ ਆ ਕਿ ਕਾਫੀ ਉਹਨਾਂ ਦਾ ਇੰਟਰਸਟ ਹੈਗਾ ਆ ਤੇ ਇਹ ਇਕੱਠੇ ਕੰਮ ਕਰ ਰਹੇ ਆ। ਸੋ ਤੇਜੀ ਇੱਥੇ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਆਪਦਾ ਐਡਰੈਸ ਦੱਸਿਆ। ਇਹ ਇਹਨਾਂ ਦਾ ਕੈਨੇਡਾ ਦੇ ਵਿੱਚ ਆਫਿਸ ਹੈ ਇਨ ਟੋਰਾਂਟੋ, ਐਂਡ ਇਹ ਰਲ ਮਿਲ ਕੇ ਕਰ ਰਹੇ ਤੇ ਇਹਨਾਂ ਨੂੰ ਉਮੀਦ ਹੈ ਕਿ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲੂਗਾ। ਸੋ ਤੇਜੀ ਆਪਣੇ ਤੁਸੀਂ ਜਿਹੜਾ ਇੱਥੋਂ ਦਾ ਆਫਿਸ ਹੈ ਤੇ ਇਹਨਾਂ ਦਾ ਕੈਨੇਡਾ ਦਾ ਆਫਿਸ ਹੈ ਜੀ। ਸੋ ਕਈ ਵਾਰੀ ਇਟਸ ਅ ਵੈਰੀ ਟੱਚੀ ਕੁਐਸਚਨ ਐਂਡ ਆਈ ਵਿਲ ਆਸਕ ਯੂ ਦ ਸੇਮ ਥਿੰਗ। ਇਹ ਕਹਿੰਦੇ ਵੀ ਇਹ ਸਾਰਿਆਂ ਦਾ ਕੱਟ ਰੱਖਿਆ ਹੁੰਦਾ ਐਂਡ ਦੈਟਸ ਓਕੇ, ਇਟਸ ਅ ਬਿਜ਼ਨਸ। ਸੋ ਦ ਚੰਡੀਗੜ੍ਹ ਜਿਹੜਾ ਹੈਗਾ ਜਿੱਥੇ ਤੁਸੀਂ ਸੈਮੀਨਾਰ ਕੀਤੀ ਹੈ ਜਾਂ ਹੋਰ ਕੋਈ ਸੈਮੀਨਾਰ ਕਰਦੇ ਹੋ ਬਾਈ ਦ ਵੇ ਐਨੀ ਅਦਰ ਕਾਲਜ, ਵਟ ਕਾਈਂਡ ਆਫ ਸਪਲਿਟ ਯੂ ਗਾਈਜ਼ ਹੈਵ? ਦੇਖੋ ਸੀਜੇ ਭਾਜੀ, ਸਾਡਾ ਪਹਿਲੀ ਗੱਲ ਏਰੀਆ ਆਫ ਇੰਟਰਸਟ ਟੋਟਲੀ ਡਿਫਰੈਂਟ ਹੈ। ਅਸੀਂ ਕੈਟਰ ਕਰਦੇ ਹਾਂ ਸਟੱਡੀ ਵੀਜ਼ਾ ਲਈ ਜਿਹੜਾ ਇੰਡੀਆ ਤੋਂ ਬੱਚਾ ਜਾਂਦਾ ਹੈ ਕੈਨੇਡਾ, ਠੀਕ ਹੈ। ਅਸੀਂ ਫਸਟ ਪਾਰਟ ਦੇਖਦੇ ਹਾਂ। ਸੈਕਿੰਡ ਪਾਰਟ ਆਉਂਦਾ ਜੀ ਉਹਦੀ ਸੈਟਲਮੈਂਟ ਲਈ, ਉਹਦੀ ਉੱਥੇ ਜੌਬ ਕਿੱਦਾਂ ਲਵਾਉਣੀ ਹੈ, ਉਹਦੀ PR ਕਿੱਦਾਂ ਕਰਨੀ ਹੈ, ਕੇਸ ਕਿੱਦਾਂ ਫਾਈਲ ਕਰਨਾ ਹੈ, ਉਹ ਇਹ ਮਰੀਆ ਮੈਡਮ ਟੇਕ ਓਵਰ ਕਰਦੇ ਆ। ਤਾਂ ਬੇਸਿਕਲੀ ਇਹ ਦੋ ਪਾਰਟ ਨੇ ਜਿਹਦੇ 'ਚ ਆਪਣਾ ਐਂਡ ਟੂ ਐਂਡ ਚੱਲਦੇ ਹਾਂ। ਅਸੀਂ ਪਿਛਲੇ 2 ਸਾਲ ਤੋਂ ਇਕੱਠੇ ਕੰਮ ਕਰ ਰਹੇ ਹਾਂ ਜੀ, ਕੋਲੈਬੋਰੇਸ਼ਨ ਹੈ। ਤੇ ਜੋ ਇਹ ਜਿੱਦਾਂ ਰਿਕਮੈਂਡ ਕਰਦੇ ਹੈ ਉੱਥੇ ਜਿੱਦਾਂ ਫਾਈਲ ਲੱਗਦੀ ਹੈ, ਅਸੀਂ ਪਹਿਲਾਂ ਹੀ ਡਾਕੂਮੈਂਟ ਇਹਨਾਂ ਕੋਲ ਭੇਜ ਦਿੰਦੇ ਹਾਂ। ਤਾਂ ਇਹਨਾਂ ਕੋਲ ਐਂਪਲ ਓਪਰਚੁਨਿਟੀ ਹੁੰਦੀ ਹੈ ਤੇ ਟਾਈਮ ਉਹ ਆਪਣੀ ਸਟੱਡੀ ਕੰਪਲੀਟ ਕਰਦਾ ਹੈ। ਇਹਨਾਂ ਕੋਲ 1 ਸਾਲ 2 ਸਾਲ ਜੋ ਵੀ ਕੋਰਸ ਦੀ ਡਿਊਰੇਸ਼ਨ ਹੈ, ਉਸ ਦੌਰਾਨ ਇਹ ਪੇਪਰ ਤਿਆਰ ਕਰਕੇ ਉਹਨਾਂ ਦੀ ਫਾਈਲ ਅਕੋਰਡਿੰਗਲੀ ਲਾ ਦਿੰਦੇ ਨੇ। So I was just wondering that, you know, how the money is split between educational institutions, you guys, so they're not either underpaying or overpaying. So if you come to me, let's say I'm in Canada, you want me to process your study permit, I will charge you money. But I know that in India it's different because colleges pay commission. So we want to be competitive with who is on the market, even though I do want to charge money for study permit processing because I invest my work, I check. But with very good organization, with very good training, we're able to still maintain no fees for the study permits. But we do have, what makes us outstanding is that even though students don't have to pay for study permits, we provide such care for them that as soon as they're on board, they come to Canada, they start studying, they're under my watch. Because what happens is there are rare programs that open and international students can apply right away. It happened in 2021. Like I've had a pool of international students, some from India. They were already my clients. I had their paperwork, their forms. I told them, do IELTS early just in case. Do CELPIP early just in case. And when the program opened, we had 2 weeks to submit applications and the quota was small, and all my clients I was able to submit because these were responsible people who were like, let me hire a good consultant right away. What if something great opens and we're able to apply? So that's what we're trying to create here, is that it's not like students go to Canada and they get lost, they forget, they don't do anything important for immigration, and then they come to me and I'm like, you didn't get the right job, your English is bad,
how am I going to help you, right? If they start with us right away, then we're able to guide, support them all the way through so that they do get to the success, right? So that's where I come in mostly. Since they start applying for the visa, right away we're starting to consult them and guide them for the right steps for their immigration process, right? ਸੋ ਮਰੀਆ ਦਾ ਕਹਿਣਾ ਕਿ ਇਹ ਉਹਨਾਂ ਨੂੰ ਮਤਲਬ ਹੈਂਡ ਹੋਲਡਿੰਗ ਕਹਿ ਲਓ, ਬਿਗਿਨਿੰਗ ਤੋਂ ਲੈ ਕੇ ਐਂਡ ਤੱਕ ਉਹਨਾਂ ਨੂੰ ਜਿਹੜੀ ਸਾਰੀ ਪ੍ਰੋਸੈਸ ਆ ਉਹਨੂੰ ਐਕਸਪਲੇਨ ਕਰਦੇ ਆ, ਅਤੇ ਫਿਰ ਇਹ ਨਹੀਂ ਵੀ ਉਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਆ। ਜਦੋਂ ਉਹ ਕੈਨੇਡਾ ਹੁੰਦੇ ਆ ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਆ, ਉਹਨਾਂ ਦਾ ਖਿਆਲ ਵੀ ਇਹ ਰੱਖਦੇ ਆ। ਸੋ ਆਪਣੇ ਤੇਜੀ ਭਾਜੀ ਆਪਣੇ ਤੁਹਾਡਾ ਇਹ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੀ ਮੇਨ ਗੱਲ ਹੈਗੀ ਆ ਜੀ, ਤੁਸੀਂ ਇਹਨੂੰ ਬੜਾ ਟਰਾਂਸਪੇਰੈਂਟ ਰੱਖਿਆ ਜੀ, ਮਤਲਬ ਭਰਮਾਂ 'ਚ ਨਹੀਂ ਰੱਖਦੇ ਉਹਨਾਂ ਨੂੰ। ਬਿਲਕੁਲ ਜੀ। ਉਹਨਾਂ ਨੂੰ ਕਹੋ ਜੀ ਇਹ ਵਟ ਐਵਰ ਯੂਰ ਫੀਸ ਇਜ਼ ਐਂਡ ਵੀ ਆਹ ਸਾਡੀ ਫੀਸ ਹੈ, ਜੀ, ਆਹ ਸਾਡੀ ਪ੍ਰੋਸੈਸ ਹੈ। ਰਾਈਟ। ਸਪਲਿਟਿੰਗ ਇਜ਼ ਯੂਰ ਬਿਜ਼ਨਸ ਡਿਸੀਜਨ ਵੀ ਤੁਸੀਂ ਕਿਵੇਂ ਸਪਲਿਟ ਕਰਦੇ। It very depends, right? It depends. Sometimes I do more, sometimes he does more. Yeah, There's yeah. the goal is to get the students the result, and then we see who's more involved, right? There's no clear cut thing. ਸੀਜੇ ਭਾਜੀ ਸਾਡਾ ਏਮ ਹੁੰਦਾ ਵੀ ਸਟੂਡੈਂਟ ਨੂੰ ਸਹੀ ਗਾਈਡ ਕਰੀਏ, ਸਹੀ ਕੋਰਸ 'ਚ ਉਹਨੂੰ ਭੇਜੀਏ, ਉਹ ਆਪਣੀ ਵਧੀਆ ਸਟੱਡੀ ਕਰੇ, ਉੱਥੇ ਚੰਗਾ ਸੈੱਟ ਹੋਏ, ਚੰਗੇ ਨੋਟ ਛਾਪੇ ਅਤੇ ਉਹਨੂੰ PR ਸਿਟੀਜ਼ਨਸ਼ਿਪ ਜਲਦੀ ਤੋਂ ਜਲਦੀ ਮਿਲੇ ਤਾਂ ਕਿ ਉਹ ਉੱਥੇ ਬਿਲਕੁਲ ਸਹੀ ਤਰੀਕੇ ਨਾਲ ਰਹਿ ਸਕੇ। ਸੋ ਇਹੀ ਸਾਡਾ ਮੇਨ ਹੁੰਦਾ। ਬਾਕੀ ਜਿਵੇਂ ਤੁਸੀਂ ਮੈਨੂੰ ਪਹਿਲਾਂ ਵੀ ਪੁੱਛਿਆ, ਇਹ ਡਿਪੈਂਡ ਕਰਦਾ ਜੀ, ਕਈ ਯੂਨੀਵਰਸਿਟੀ ਕਾਲਜਿਸ ਦਾ ਸਾਰਿਆਂ ਦਾ ਆਪਣਾ ਆਪਣਾ ਸਟਰਕਚਰ ਹੈ। ਸਾਨੂੰ ਜੋ ਉਸ ਹਿਸਾਬ ਨਾਲ ਜੋ ਕਮਿਸ਼ਨ ਦਿੰਦੇ ਹੈ, ਅਸੀਂ ਵੀ ਆਰ ਮੋਰ ਦੈਨ ਹੈਪੀ ਵਿਦ ਦੈਟ। ਸਟੂਡੈਂਟ ਤੋਂ ਅਸੀਂ ਕੁਛ ਨਹੀਂ ਚਾਰਜ ਕਰਦੇ, ਵੀਜ਼ੇ ਲੱਗਣ ਤੋਂ ਬਾਅਦ ਹੀ ਆਪਾਂ ਈਵਨ ਯੂਨੀਵਰਸਿਟੀ ਅਤੇ ਬਾਕੀ ਸਾਰੀ ਪੇਮੈਂਟ ਸਾਨੂੰ ਮਿਲਦੀ ਹੈ। ਅਤੇ ਉਹਦੀ ਸਾਨੂੰ ਦੇਖੋ, ਇੱਕ ਵੀ ਤੁਸੀਂ ਸਿੱਧੇ ਤਰੀਕੇ ਨਾਲ ਚੱਲੋ, ਸਹੀ ਗਾਈਡ ਕਰੋ, ਅਤੇ ਇੱਕ ਰੈਫਰੈਂਸ ਹੀ ਜਿਹੜਾ ਇੱਕ ਵਧੀਆ ਸੈੱਟ ਹੁੰਦਾ ਉਹੀ ਤੁਹਾਨੂੰ 10 ਰੈਫਰੈਂਸ ਦੇ ਦਿੰਦਾ, ਅਤੇ ਇਹ ਰੈਫਰੈਂਸ ਦਾ ਹੀ ਬਿਜ਼ਨਸ ਹੈ ਭਾਜੀ। 100%, 100%. When it's a satisfied customer, they recommend you more, and you are transparent about your structure. My fees are on my website. You can go to my website and you can see how much I charge for what. So you want to share your company's name and website? Sure, it's immigrationadvising.com. You can click prices, see our fees. My consultations fees are there as well. And I'm very active on Instagram. I share a lot of helpful videos, helpful tips. And my Instagram is immigration.services.canada. So you guys are welcome to join. ਸੋ ਇਹਨਾਂ ਦੀ ਜਿਹੜੀ ਵੈਬਸਾਈਟ ਹੈ ਇਹਨਾਂ ਨੇ ਦੱਸੀ ਹੈ, ਉਸ 'ਤੇ ਤੁਸੀਂ ਜਾ ਕੇ ਆਪਣੇ ਇਹਨਾਂ ਦੀ ਫੀਸ ਸਟਰਕਚਰ ਜਿਹੜੀ ਸਾਰੀ ਦੇਖਦੇ। ਦੈਟਸ ਸਰਪ੍ਰਾਈਜ਼ਿੰਗ ਬਿਕਾਜ਼ ਦੈਟਸ ਦ ਬਿਗੇਸਟ ਮਿਥ ਇਨ ਦਿਸ ਇੰਡਸਟਰੀ ਆਫ ਇਮੀਗ੍ਰੇਸ਼ਨ that they don't disclose. They get some money and they keep on asking more. Even watch out, a lot of immigration consultant websites, they won't even say the name of the main consultant with the license. They could be a licensed company, there's a great company name, reviews, all that stuff, but if you run into problem, you don't know who is dealing with you, who you should go after, who you should ask for whatever refund, fairness, right? I'm a very public person. You see my life, my personal life everywhere on Instagram. You can find me in so many ways. So I'm very open, transparent, like there's nothing for me to hide. All my clients know I'm in India now. I told them, listen, I'm in India right now, I'm not taking consultations. My team is taking care of files. I'm taking care of urgent matters, and they respect it. So it's a very open, trust relationship. ਸੋ ਇਹਨਾਂ ਨੂੰ ਮੈਂ ਇਹੀ ਕੁਐਸਚਨ ਪੁੱਛਿਆ ਸੀ, ਸੋ ਕਹਿੰਦੇ ਅਸੀਂ ਬੜੇ ਟਰਾਂਸਪੇਰੈਂਟ ਹੈ, ਸਾਡੀ ਫੀ ਵੀ ਜਿਹੜੀ ਹੈਗੀ ਇਹਨਾਂ ਦੀ ਵੈਬਸਾਈਟ ਦੇ ਉੱਤੇ ਵੈਰੀ ਕਲੀਅਰਲੀ ਆਈਡੈਂਟੀਫਾਈਡ ਹੈਗੀ ਹੈ। ਇਹਦੇ ਬਹੁਤ ਘੱਟ ਕੰਸਲਟੈਂਟਸ ਹੈ ਜਿਨ੍ਹਾਂ ਨੇ ਕਲੀਅਰਲੀ ਆਪਦੀ ਵੈਬਸਾਈਟ 'ਤੇ ਫੀ ਪਾਈ ਹੋਵੇ, ਐਂਡ ਦੈਟਸ ਗੁੱਡ ਟੂ ਨੋ। ਤੇਰੀ ਭਾਜੀ ਤੁਸੀਂ ਇੱਥੇ ਜਦੋਂ ਅਪਰੋਚ ਕਰਦੇ ਆ ਜੀ, ਤੁਸੀਂ ਫਿਰ ਕਿਸ ਤਰ੍ਹਾਂ ਤੁਹਾਡੀ ਇਸ ਮਾਮਲੇ 'ਚ ਫੀ ਦੇ ਮਾਮਲੇ 'ਚ ਕਿਸ ਤਰ੍ਹਾਂ? ਦੇਖੀਏ, ਅਸੀਂ ਇੱਥੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਇੰਡੀਆ ਆਫਿਸ ਤੋਂ ਸਟੱਡੀ ਵੀਜ਼ਾ ਹੀ ਦੇਖਦੇ ਹਾਂ, ਬਾਕੀ ਇਮੀਗ੍ਰੇਸ਼ਨ ਮੈਡਮ ਦੇਖਦੇ ਨੇ। ਸਾਡਾ ਜਿਹੜਾ ਆਫਿਸ ਟੋਰਾਂਟੋ 'ਚ ਹੈ ਉਹਦੇ ਥਰੂ, ਅਤੇ ਅਸੀਂ ਸਟੱਡੀ ਵੀਜ਼ੇ ਦੀ ਕੋਈ ਵੀ ਫੀਸ ਨਹੀਂ ਚਾਰਜ ਕਰਦੇ। ਅਸੀਂ ਬੱਚੇ ਤੋਂ, ਪੇਰੈਂਟਸ ਤੋਂ ਕੋਈ ਫੀਸ ਨਹੀਂ ਚਾਰਜਦੇ, ਫ੍ਰੀ ਆਫ ਕਾਸਟ ਹੈ। ਉਹ ਆਉਂਦਾ ਹੈ, ਅਪਲਾਈ ਕਰਦਾ ਹੈ, ਜੋ ਉਹਨਾਂ ਨੇ ਆਈਲੈਟਸ ਕਰਨਾ ਹੈ ਉਹ ਉਹਨਾਂ ਦੀ ਫੀਸ ਉਹ ਆਪਣੇ ਆਪ ਦਿੰਦੇ ਨੇ ਡਾਇਰੈਕਟਲੀ ਆਈਲੈਟਸ ਇੰਸਟੀਚਿਊਟਸ ਨੂੰ। ਅਤੇ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਫੀਸ ਨਹੀਂ ਚਾਰਜ ਕਰਦੇ ਰਜਿਸਟ੍ਰੇਸ਼ਨ ਦੇ ਨਾਮ 'ਤੇ, ਜਾਂ ਕਹਿੰਦੇ ਕੁਝ ਕੰਸਲਟੈਂਟ ਕਹਿੰਦੇ ਜੀ ਵੀਜ਼ਾ ਤੋਂ ਪਹਿਲਾਂ ਨਹੀਂ ਕਰਦੇ, ਅਸੀਂ ਵੀਜ਼ਾ ਆਉਣ 'ਤੇ ਕਰਦੇ ਹਾਂ। ਅਸੀਂ ਵੀਜ਼ਾ ਆਉਣ 'ਤੇ ਵੀ ਕੋਈ ਫੀਸ ਨਹੀਂ ਚਾਰਜ ਕਰਦੇ, ਸਾਡਾ ਟੋਟਲੀ ਫ੍ਰੀ ਹੈ ਜੀ। ਸਾਨੂੰ ਜੋ ਵੀ ਮਿਲਦਾ ਹੈ, ਕਮਿਸ਼ਨ ਮਿਲਦੀ ਹੈ ਜਾਂ ਜੋ ਵੀ ਸਾਡਾ ਬੈਨੀਫਿਟ ਹੁੰਦਾ ਹੈ ਉਹ ਡਾਇਰੈਕਟ ਕਾਲਜ ਜਾਂ ਇੰਸਟੀਚਿਊਟ ਤੋਂ ਹੁੰਦਾ ਹੈ। So Maria, thank you for coming on my show as a Business Connect on Sanjha TV. Your final comments.
I'm very happy to be in India. I'm very happy you invited me for the interview. Thank you so much, CJ. And I look forward to more adventures. Yeah, sure. ਸੋ ਇਹ ਕਹਿੰਦੇ ਵੀ ਇਹ ਇੰਟਰਵਿਊ ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਇੰਡੀਆ ਹੋ ਕੇ ਗਏ ਹੈ ਤੇ ਇਹਨਾਂ ਨੇ ਜਿਹੜਾ ਹੈਗਾ ਆ ਉਹਦੇ ਵਿੱਚ ਇਹਨਾਂ ਨੇ ਬੜਾ ਇਹਨਾਂ ਨੂੰ ਪਸੰਦ ਕੀਤਾ। ਐਂਡ ਤੇਜੀ ਭਾਜੀ ਤੁਹਾਡੇ ਫਾਈਨਲ ਕਮੈਂਟਸ। ਮੈਂ ਇਹੀ ਰਿਕੁਐਸਟ ਕਰਾਂਗਾ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਸਾਂਝਾ ਟੀਵੀ ਨੂੰ ਵੀ ਤੁਸੀਂ ਪੰਜਾਬ 'ਚ ਹੋ ਜਾਂ ਕਿਸੇ ਹੋਰ ਸਟੇਟ ਦੇ ਹੋ, ਤੁਸੀਂ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ। ਅਸੀਂ ਪੂਰੇ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹਾਂ। ਵੀ ਆਰ ਪ੍ਰੋਫੈਸ਼ਨਲ। ਮੈਂ ਖੁਦ MBA ਕੀਤੀ ਹੈ, ਮੇਰਾ 15 ਸਾਲ ਦਾ ਕੋਆਪਰੇਟ ਐਕਸਪੀਰੀਅੰਸ ਹੈ। ਮੈਂ ਇੱਕ ਬਹੁਤ ਵੈਲ ਐਜੂਕੇਟਡ ਸਿੰਬੋਇਸਿਸ ਇੰਸਟੀਚਿਊਟ ਤੋਂ ਪੜ੍ਹਿਆ ਹੋਇਆ ਹਾਂ। ਮੈਂ ਕੋਈ ਟਰੈਵਲ ਏਜੰਟ ਤੋਂ ਕਨਵਰਟ ਨਹੀਂ ਹੋਇਆ। ਮੈਂ ਪੂਰਾ ਟੈਕਨੀਕਲੀ ਪੁਆਇੰਟ ਆਫ ਵਿਊ ਨਾਲ ਕੇਸ ਅਪਲਾਈ ਕਰਦੇ ਹਾਂ, ਮੈਂ ਤੇ ਮੇਰੀ ਟੀਮ। ਤੇ ਮੈਂ ਖੁਦ ਦੇਖਦਾ ਹਰ ਕੇਸ 'ਚ, ਮੈਂ ਆਪ ਆਪਣਾ ਇੰਟਰਸਟ ਲੈ ਕੇ ਦੇਖਦਾ ਹਾਂ। ਤੇ ਇਹੀ ਕਹਿਣਾ ਚਾਹਾਂਗਾ ਵੀ ਸਹੀ ਤਰੀਕੇ ਨਾਲ ਜਾਓ, ਸਹੀ ਕੋਰਸ 'ਚ ਜਾਓ ਤੇ ਅੱਗੇ ਬਹੁਤ ਵਧੀਆ ਸੈਟਲਮੈਂਟ ਹੋਏ ਤੁਹਾਡੀ ਕੈਨੇਡਾ ਲਈ। ਉਹਦਾ ਸਾਡਾ ਆਲਰੇਡੀ ਮਾਰੀਆ ਮੈਮ ਦੇਖ ਰਹੇ ਨੇ ਕੈਨੇਡਾ 'ਚ। ਤੇ ਇਹੀ ਰਿਕੁਐਸਟ ਹੈ ਵੀ ਤੁਸੀਂ ਕਿਸੇ ਗਲਤ ਬੰਦੇ ਦੇ ਹੱਥ 'ਚ, ਕਿਉਂਕਿ ਇਹ ਕੈਰੀਅਰ ਦਾ ਸਵਾਲ ਹੈ ਤੁਹਾਡੇ, ਇਹਦੇ 'ਚ ਬਹੁਤ ਜ਼ਿਆਦਾ ਪੈਸਾ ਵੀ ਇਨਵੋਲਵ ਰਹਿੰਦਾ ਹੈ। ਉਸ ਤੋਂ ਇੰਪੋਰਟੈਂਟ ਇਹ ਬੱਚੇ ਦਾ ਲਾਈਫ ਦਾ ਸਵਾਲ ਹੁੰਦਾ ਤੇ ਕੈਰੀਅਰ ਦਾ ਸਵਾਲ ਹੁੰਦਾ। ਤੇ ਸੋਚ ਸਮਝ ਕੇ ਹੀ ਹਰ ਪੇਰੈਂਟ ਨੂੰ, ਹਰ ਬੱਚੇ ਨੂੰ ਇਹ ਕਦਮ ਲੈਣਾ ਚਾਹੀਦਾ ਹੈ। ਥੈਂਕ ਯੂ। My last thing I forgot to say, I always tell that to my clients, and my clients are really good at it. And I want to tell it to all of my listeners here today is that if you want to immigrate to Canada, if this is your dream, it's possible, but you have to take responsibility and you can't just wait that somebody for money will hand it to you. It requires work, it requires commitment. I'm here to support you, to guide you. I have the experience. I've seen everything possible, all kinds of mistakes that people make, so I can help you prevent the mistakes. But I do see people who relax and they think it's just going to happen and then they fail. So it's serious, it's a responsibility, and I'm here to support you if you're willing to take that. And we're here to help you. So thank you. ਸੋ ਇਹਨਾਂ ਦਾ ਕਹਿਣਾ ਕਿ ਅਸੀਂ ਜਿਹੜੇ ਇਸ ਕੰਮ ਦੇ ਵਿੱਚ ਬਿਜ਼ਨਸ 'ਚ ਹੈਗੇ ਹਾਂ, ਇਕੱਲੇ ਪੈਸੇ ਬਣਾਉਣ ਲਈ ਨਹੀਂ ਗਏ, ਇਹਦੇ ਨਾਲ ਨਾਲ ਅਸੀਂ ਹੈਲਪ ਵੀ ਕਰੀਦੀ ਹੈ। ਸੋ ਆਪਦਾ ਪ੍ਰੋਪਰ ਹੋਮਵਰਕ ਕਰਕੇ ਤੇ ਫਿਰ ਉਹਨਾਂ ਨੂੰ ਕੰਟੈਕਟ ਕਰੋ, ਇਹਨਾਂ ਦੀ ਬੈਕਗਰਾਊਂਡ ਚੈੱਕ ਕਰੋ ਤੇ ਫਿਰ ਇਹਦੀ ਪ੍ਰੋਪਰ ਹੈਲਪ ਕਰਨਗੇ। Thank you once again, both of you, coming on my show. Teji Paji, thank you. Thank you, Maria. And it was a pleasure meeting you guys, and good luck. ਥੈਂਕ ਯੂ ਭਾਜੀ। ਸੋ ਸਾਡੀ ਗੱਲ ਚੱਲ ਰਹੀ ਸੀਗੀ ਮਰੀਆ ਐਲੈਕਸੇਵਾ, ਜਿਹੜੇ ਕਿ ਕੈਨੇਡਾ ਦੇ ਵਿੱਚ ਆਪਦਾ ਬਿਜ਼ਨਸ ਰਨ ਕਰ ਰਹੇ ਆ, ਇਮੀਗ੍ਰੇਸ਼ਨ ਐਡਵਾਈਜ਼ਿੰਗ ਕੈਨੇਡਾ, ਤੇ ਇੰਡੀਆ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਆਪਣੇ ਤਜਿੰਦਰ ਸਿੰਘ ਤੇਜੀ ਭਾਜੀ, ਜਿਹੜੇ ਕਿ ਅਸਪਾਇਰਿੰਗ ਮਾਈਂਡਸ ਐਜੂਕੇਸ਼ਨ ਕੰਸਲਟੈਂਟ। ਸੋ ਇਹ ਇਹਨਾਂ ਨਾਲ ਬਿਜ਼ਨਸ, ਇਹਨਾਂ ਦਾ ਕੋਲੈਬੋਰੇਸ਼ਨ ਹੈ, ਇਹਦੇ ਵਿੱਚ ਇਕੱਠੇ ਰਲ ਕੇ ਕੰਮ ਕਰਦੇ ਹੈ। ਤੇ ਇਹਨਾਂ ਦੀ ਗੱਲਬਾਤ ਤੋਂ ਇਹ ਉੱਭਰ ਕੇ ਗੱਲ ਆਈ ਹੈ ਕਿ ਇਹ ਇੰਨੀ ਟਰਾਈ ਕਰਦੇ ਹੈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਠੱਗੀ ਮਹਿਕਮਾ ਨਾ ਹੋਵੇ। ਇਹਨਾਂ ਦੀ ਜਿਹੜੀ ਪ੍ਰੋਸੈਸ ਹੈ ਉਹ ਸੀਮਲੈਸ ਤੇ ਕਲੀਅਰ ਹੈ। ਸੋ ਜਿੰਨੇ ਵੀ ਸਾਡੇ ਵਿਊਅਰਸ ਹੈ, ਸਾਡੇ ਦੇਖਣ ਵਾਲੇ ਹੈ, ਮੈਂ ਆਲਵੇਜ਼ ਕਹਿੰਦਾ ਹੁੰਦਾ ਕਿ ਪਹਿਲਾਂ ਇਹਨਾਂ ਦੀ ਬੈਕਗਰਾਊਂਡ ਚੈੱਕ ਕਰੋ, ਇਹਨਾਂ ਦਾ ਰੈਕਡ ਚੈੱਕ ਕਰੋ, ਇਹਨਾਂ ਦੀ ਵੈਬਸਾਈਟ ਦੇਖੋ ਤੇ ਫਿਰ ਇਹਨਾਂ ਨਾਲ ਤੁਸੀਂ ਬਿਜ਼ਨਸ ਕਰੋ। ਇਸੇ ਤਰ੍ਹਾਂ ਦੇਖਦੇ ਰਹਿ ਕਰੋ ਬਿਜ਼ਨਸ ਕਨੈਕਟ। ਧੰਨਵਾਦ ਵਾਚਿੰਗ ਸਾਂਝਾ TV।